Realty Investing Done Right. जस पंजाबी देखते सारे दर्शकों मेरे वालों प्यार भरी सत श्री अकाल एंड तुहाडा स्वागत इस नवे स्पेशल प्रोग्राम दे विच जो शुरू किया है ताकि तुसी इस फर्म दे नाल वाकिफ होवो NRIA नैशनल रियल्टी इन्वेस्टमेंट एडवाइजर्स। तुसी इस फर्म बारे जरूर सुनिया होएगा जस पंजाबी ते वक्त वक्त होर मीडिया दे विच, बट इस प्रोग्राम दे विच तुहानू ओह सारी डिटेल्स दसांगे कि अगर तुसी इस फर्म दे नाल जुड़ के अपनी इन्वेस्टमेंट्स वधानी है तुहानू की पता होना चाहिए। यह प्रोग्राम बिल्कुल लाइव आ रहा है, तुसी सानू भी कॉल कर सकते हो ते जो NRIA दे डायरेक्ट नंबर स्क्रीन ते लिखे है उन्होंने भी उन्होंने नाल संपर्क कर सकते हो। बट अज सानू ज्वाइन कर रहे हैं NRIA तो उन्होंने सीनियर रिलेशनशिप मैनेजर मिस्टर कुलराज from New Jersey. Kulraj ji, toda program de vich swagat. Sat Sri Akal. Sat Sri Akal ji. Thank you so much for having me in your show at the behalf of National Realty Investment Advisors. Tuhanu saryan nu 4th of July di bahut bahut vadhaiyan te mubarak baad. And saryan nu Sat Sri Akal te jo aaya nu. Thank you so much for having me. Ji, thank you Kulraj ji. Thank you for being here again. Kulraj ji, paave a firm ek bahut hi vaddi te purani American company hai, you know, started by Italians. Tusi apni Punjabi maa boli de naal apni Punjabi Indian community nu inhan de bare guide karde ho, dasde ho. Tusi khud is firm de naal apni investments bhi paayi hui hai te sab तो पहले मैं स्टार्ट करना चाहूंगी जिन्हानू NRIA बारे नहीं पता, लेट्स स्टार्ट देयर। NRIA है की यू नो NRIA एक ऐसी कंपनी है जिन्होंने 14 साल पहले अपना काम शुरू किया सेंट्रल सिटी फिलाडेल्फिया विच, तो उन्होंने उत्थे 1100 टाउन हाउसेस बनाए जेडे कि उत्थे हले भी हैगे ने ओ, ते ओ ਸਾਨੂੰ ਉੱਥੇ ਉਹਨਾਂ ਨੂੰ ਵੇਚਣਾ, ਉਹਨਾਂ ਨੂੰ ਮੈਨੇਜ ਕਰਨਾ, ਸਾਡੀ ਕੰਪਨੀ ਉਹਨਾਂ ਨੂੰ ਮੈਨੇਜ ਕਰਦੀ ਹੈ ਜੀ। ਐਂਡ ਉਹਦੇ ਬਾਅਦ ਅਸੀਂ ਸ਼ੁਰੂ ਕੀਤੇ ਪ੍ਰੋਜੈਕਟਸ ਆਪਣੇ ਇੱਥੇ ਨਿਊ ਜਰਸੀ ਵਿੱਚ, ਅਤੇ ਫਿਰ ਅਸੀਂ 16 ਪ੍ਰੋਜੈਕਟ ਹੁਣ ਪੂਰੇ ਕਰ ਲਏ ਨੇ, ਅਸੀਂ ਕਰ ਰਹੇ ਹਾਂ 16 ਪ੍ਰੋਜੈਕਟ ਜਿਹੜੇ ਫਿਲਾਡੈਲਫੀਆ 'ਚ ਵੀ ਹੈਗੇ ਨੇ ਅਤੇ ਇੱਥੇ ਵੀ ਹੈਗੇ ਨੇ। ਅਤੇ ਬੇਸਿਕਲੀ ਜਿਹੜੀ ਨੈਸ਼ਨਲ ਰਿਅਲਟੀ ਕੰਪਨੀ ਹੈ ਇਹ ਸਪੈਸ਼ਲਾਈਜ਼ ਕਰਦੀ ਹੈ ਰੀਅਲ ਇਸਟੇਟ ਵਿੱਚ, ਮੈਨੇਜਮੈਂਟ, ਡਿਵੈਲਪਮੈਂਟ ਐਂਡ ਇਨਵੈਸਟਮੈਂਟ। ਅੱਛਾ ਜੀ। ਤੇ ਜਿਹੜੇ ਇਨਵੈਸਟਰ ਹੈਗੇ ਨੇ ਉਹ ਸਾਡੇ ਨਾਲ ਪਿਛਲੇ 14 ਸਾਲਾਂ ਤੋਂ ਸਾਡੀ ਕੰਪਨੀ ਦੇ ਨਾਲ ਜੁੜੇ ਹੋਏ ਨੇ ਜੀ, ਤੇ ਲੋਕਾਂ ਨੇ ਲੱਖਾਂ ਡਾਲਰ ਸਾਡੀ ਕੰਪਨੀ ਵਿੱਚ ਲਾਇਆ ਜੀ, ਔਰ ਉਹਨਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਜੋ ਰਿਟਰਨ ਸੀ ਉਹਨਾਂ ਨੂੰ, ਜੋ ਇੰਟਰਸਟ ਅਸੀਂ ਪ੍ਰੋਮਿਸ ਕਰਨੇ ਆ ਉਹਨਾਂ ਨੂੰ ਦਿੰਦੇ ਹਾਂ, ਤੇ ਸਾਰੇ ਬੜੇ ਸੈਟਿਸਫਾਈਡ ਨੇ। ਤੇ ਹਜ਼ਾਰੋਂ ਲੋਕ ਐਸੇ ਹੈਗੇ ਨੇ ਜਿਹੜੀ ਸਾਡੀ ਕੰਪਨੀ ਵਿੱਚ ਇਨਵੈਸਟ ਕਰਦੇ ਨੇ ਜੀ। ਤੇ ਸਾਡੀ ਕੰਪਨੀ ਜਿਹੜੀ ਹੈਗੀ ਹੈ ਬਹੁਤ ਐਸਟੈਬਲਿਸ਼ਡ ਹੈ ਨੰਬਰ 1, ਤੇ ਜਿਹੜਾ ਅਸੀਂ ਕੰਮ ਕਰਦੇ ਹਾਂ ਏ ਕਲਾਸ ਕੰਮ ਕਰਨੇ, ਜਿਹੜੀ ਅਸੀਂ ਬਿਲਡਿੰਗ ਬਣਾਉਂਦੇ ਹਾਂ ਏ ਕਲਾਸ ਬਣਾਉਂਦੇ ਹਾਂ, ਔਰ ਬਿਲਡਿੰਗ ਵਿੱਚ ਕੋਈ ਖਾਮੀਆਂ ਨਹੀਂ, ਬਹੁਤ ਟੌਪ ਦਾ ਕੰਮ ਕਰਨੇ ਹਾਂ, ਟਾਈਮ 'ਤੇ ਫਿਨਿਸ਼ ਕਰਨੇ ਹਾਂ। ਇਸ ਲਈ ਅੱਜ ਸਾਡੀ ਕੰਪਨੀ ਦਾ ਪੂਰੀ ਦੁਨੀਆ 'ਚ ਨਾਂ ਹੈਗਾ, ਇੰਡੀਆ ਵਿੱਚ ਵੀ ਬੜੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਤੇ ਹੋਰ ਵੀ ਲੋਕ ਜੁੜ ਰਹੇ ਨੇ, ਔਰ ਦੁਬਈ ਤੋਂ ਬਹੁਤ ਲੋਕ ਜੁੜੇ ਹੋਏ ਨੇ ਜੀ। ਤੇ ਹੁਣ ਅਸੀਂ ਜਸ ਪੰਜਾਬੀ ਉੱਤੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਨਾਲ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਪੰਜਾਬੀ, ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਜੁੜਨ ਤੇ ਸਾਡੀ ਜਿਹੜੀ ਬਿਜ਼ਨਸ ਦੀ ਜਿਹੜੀ ਪਲਾਨ ਹੈ ਉਹਨੂੰ ਸਮਝਣ। ਐਸੈਟ ਇਨਵੈਸਟਮੈਂਟ ਜਿਹੜੀ ਹੁੰਦੀ ਹੈ ਇਹਨੂੰ ਮੈਂ ਇਹ ਕਹਿਣਾ ਚਾਹਾਂਗਾ ਸਾਰਿਆਂ ਨੂੰ ਕਿ ਜਿਹੜੀ ਐਸੈਟ ਦੀ ਇਨਵੈਸਟਮੈਂਟ ਹੁੰਦੀ ਹੈ ਉਹ ਕਦੀ ਜ਼ੀਰੋ ਨਹੀਂ ਹੁੰਦੀ, ਤੁਹਾਡਾ ਜਿਹੜਾ ਪ੍ਰਿੰਸੀਪਲ ਹੈ ਕਦੀ ਜ਼ੀਰੋ ਨਹੀਂ ਹੋਏਗਾ। ਸਟਾਕ ਮਾਰਕੀਟ ਤੁਹਾਡੇ ਸਾਰੇ ਪੈਸੇ ਜ਼ੀਰੋ ਹੋ ਸਕਦੇ ਹਨ ਜੀ, ਲੇਕਿਨ ਰੀਅਲ ਇਸਟੇਟ ਦੇ ਵਿੱਚ ਕਦੀ ਪੈਸੇ, ਸਾਡੀ ਕੰਪਨੀ ਵਿੱਚ ਅੱਜ ਤੱਕ ਸਾਡਾ ਐਸਾ ਰਿਕਾਰਡ ਹੈ ਇੱਕ ਦਾ ਵੀ ਪੈਸਾ ਨਹੀਂ, ਅਸੀਂ ਮਤਲਬ ਕਿਸੇ ਵੀ ਕਸਟਮਰ ਦਾ, ਕਿਸੇ ਵੀ ਇਨਵੈਸਟਰ ਦਾ ਪੈਸਾ ਗਵਾਚਾ ਨਹੀਂ ਅੱਜ ਤੱਕ। ਇਹ ਬਹੁਤ ਵੱਡੀ ਗੱਲ ਹੈਗੀ ਹੈ, ਕਿਤੇ ਆਸਾਨ ਨਹੀਂ ਹੈਗਾ। 14 ਸਾਲ ਤੱਕ ਅਸੀਂ ਕੰਮ ਕਰ ਰਹੇ ਹਾਂ ਤੇ ਕੋਈ ਹਾਲੇ ਤੱਕ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ
वाओ दैट इज़ अ वेरी बिग स्टेटमेंट एंड कुलराज जी जिथे इन्वेस्टर्स की गल आती है खास करके तुसी सीनियर रिलेशनशिप मैनेजर है इस फर्म दे विच एंड तुहाडे तजर्बे काफ़ी अपने देसी पंजाबी इन्वेस्टर्स जुड़े हुए है काफ़ी वड्डे गिनती विच इस फर्म दे नाल इन्वेस्टर दे तौर ते तुहानू क्यों लगता है कि इस तरह की फर्म जो तुहाडा पैसा लैके रियल इस्टेट डिवेलपमेंट विच लांदी वड्डे वड्डे प्रोजेक्ट्स लग्जरी टावर्स कॉन्डोज बिल्डिंग्स होम्स लाइक दिस नवी कंस्ट्रक्शन विच तुहाडा पैसा लैके पा रही है तुहानू रिटर्न दे रही तुहानू क्यों लगता है कि ये इन्वेस्टमेंट ऑपरचुनिटी साडे पंजाबी या देसी कम्यूनिटी विच इन्नी पॉपुलर है? देखो जी गल सीधी हैगी अश्मिता जी के जो पंजाबियों ने दुनिया च काम किया ना और किसी और ने नहीं किया जी ते अपनी पंजाबी बोली नू बिल्कुल महफूज रखिया है संभाल के रखिया ते बच्चों नू सिखाना बजुर्गों की इज्जत करना और जो पंजाबी वैल्यूज है ना अज ही मक्की की रोटी तो सरसों का साग दुनिया के कोने कोने रीजन ये है कि असी अपना कल्चर अपना बोरी बिस्तरा नाल लैके चलने चाहे जिन्हें मर्जी पैसे कमा लीए चाहे जिन्हें मर्जी गैस स्टेशन ले लिए चाहे जिन्नी मर्जी बिल्डिंग ले लिए लेकिन साढ़े घर पैरी पहना जी जू आया सदके आया कोई भी भुखा घर आ जाए कोई भी आ जाए उन्हें प्यार ना रोटी खवांदे ने मेरी माँ कहती सी अश्मिता कि जो मेहमान होंगे ना वह रब का रूप होंगे तो मतलब यू नो साडा जिहड़ा पंजाबी कल्चर है इहदी कोई मतलब तुसी उन्हें किसी भी एंगल ना देखो ऐसा कोई दुनिया च ऐसा कल्चर नहीं है जैसा पंजाबी कल्चर आज भी देखो बाबा जी के घर लखों करोड़ों लोग खाना खा रहे करोड़ों लोग पूरी दुनिया देखो तुसी जी यह कितने हो ही नहीं सकता यह मैनहट्टन विच तुसी देखो जो परेड होंगी है अपना सिख डे परेड होंगी है मतलब लखों लोग रोटी खा के जाते हैं जी वो रोटी नहीं हैगी वो अमृत है जी वो प्यार है लोगों का तो मैं सबनों ये कहना चाहना कि जी सा कम्यूनिटी है बहुत कामयाब है तो तुम मतलब अगर चाहते हो कि तुम चंगा कैश फ्लो मिले 10% कितने मिलती है बैंक मिलती है नहीं मिलती असं 10% रिटर्न दे रहे हैं प्लस वो 10% होर दे रहे हैं अगर तुम 1,50,000 इन्वेस्ट करते हो लाख डॉलर इन्वेस्ट करते हो तो तुम असं दे रहे हैं 18% दे रहे हैं 10% कैश फ्लो दे रहे हैं तो 8% दे रहे हैं अगर तुम 50,000 इन्वेस्ट करते हो तो तुम 16% दे रहे हैं तो 6% कैश फ्लो तो 10% तुम दे रहे हैं 5 साल के बाद टर्म हैगी 5 साल की जी अर्ली रिडेम्पशन हैगी है वह हो सकती है 2.5 साल में ढाई साल तुसी विड्रॉ कर सकते हो अगर चाहते हो तो जी, लेकिन 12% की गरंटी देने असी कागज उत्ते लिख के जेड़े बंदे दी 200 मिलियन डॉलर दी अपनी खुद दी इन्वेस्टमेंट कंपनी च हैगी है वह तुहानू गरंटी दिंदा है मैं यही पूछन वाली सी कि जो इन्वेस्टर्स हैं बिकॉज जिस तरह के अमाउंट्स तुसी दस रहे हो वो कोई छोटे अमाउंट्स नहीं है खास करके जो कोई एंटरप्रेन्योर सेल्फ मेड बिजनेसमैन साडी कम्युनिटी चो अपना पैसा कड के पूंजी चो कह रहे कि मैं इन्हूं इन्वेस्ट करना है तो इस इन्वेस्टमेंट नूं तुसी किन्ना सेफ कह सकते हो तो किस करके ये सेफ इन्वेस्टमेंट तुसी कहोगे जिस तरह तुसी हुणे दस्सिया कि इहदी गारंटी बैक्ड हैगी जो ओनर्स हैं उन्होंने अपने वैल्थ के उत्ते जो तुहाडे प्रोजेक्ट्स बने हुए हैं किस तरह तुसी किसी का पैसा इन्वेस्टमेंट विच पा के कह सकते हो उन्होंने कि इन्वेस्टमेंट बिल्कुल सेफ है तुहाडे लई? इनो अश्मिता जड़ा साडा बिजनेस हैगा इहदा मॉडल ये है कि साडा जड़ा एक प्रोजेक्ट है जड़ा 100 मिलियन का हैगा इहदे विच 80% जड़ा हैगा वो बैंक का पैसा होंदा बाकी जड़ा पैसा हैगा 10-15% वो हैगा EB-5 जिहड़ा ग्रीन कार्ड गवर्नमेंट ने बनाया जी स्कीम बनाई है वो हैगी है बाकी जिहड़ी हैगी है वो 5-7% असी लाने हैं ते 5-7% लाते ने इन्वेस्टर जी जिहड़े पैसे इन्वेस्टर लाते ने वो ला के दोनों मिला के असी प्रोजेक्ट तैयार करने हैं इसलिए साडे कोल 16 प्रोजेक्ट ने साडी कंपनी जिहड़ी है उहदी ग्रोथ ट्रमेंडस है असी मतलब के अमेरिका विच जिहड़ी 100 रियल स्टेट कंपनी हैगी उहदे चो इक हैगे असी ते साडी जिहड़ी कंपनी उहदी ग्रोथ जिहड़ी इसलिए हैगी है क्योंकि साडी कंपनी विच जिहड़ा काम असी कर रहे हां उह बिल्कुल सही तरह करने हां किथे जमीन लैनी है किथे बिल्डिंग बनानी है
ਕਿੱਥੇ ਟੈਕਸ ਅਬੇਟਮੈਂਟ ਲੈਣੀ ਹੈ, ਕਿੱਥੇ ਸਾਨੂੰ ਗਵਰਨਮੈਂਟ ਕੋਲੋਂ ਮਿਲ ਜਾਂਦਾ ਕਿ ਵੀ ਤੁਸੀਂ ਇੱਥੇ ਦੋ ਫਲੋਰ ਹੋਰ ਬਣਾ ਲਓ, ਅਤੇ ਸਾਨੂੰ ਸਾਰੇ ਉਹ ਤਰੀਕੇ ਆਉਂਦੇ ਨੇ ਜਿਹੜੀ ਕੰਪਨੀ ਦੇ ਜਿਹੜਾ ਮੈਨੇਜਮੈਂਟ ਹੈਗਾ ਉਹ ਸਾਰਾ ਹੀ ਜਾਣਦਾ ਹੈ। ਇਸ ਲਈ ਸਾਡੀ ਕੰਪਨੀ ਕਾਮਯਾਬ ਹੈ। ਜਿਹੜੇ ਇਨਵੈਸਟ ਕਰਦੇ ਨੇ ਉਹਨਾਂ ਦੇ ਜਿਹੜੇ ਇਨਵੈਸਟ ਹੈਗੇ, ਅਸੀਂ ਇੱਕ ਪੈਸਾ ਨਹੀਂ ਲੈਂਦੇ ਇਸ ਕੰਪਨੀ 'ਚੋਂ ਜਦ ਤੱਕ ਸਾਰੇ ਇਨਵੈਸਟਰ ਨੂੰ ਪੈਸਾ ਨਾ ਮਿਲ ਜਾਏ। ਅੱਛਾ ਜੀ। ਅਤੇ ਮੋਸਟ ਇੰਪੋਰਟੈਂਟ ਕਸ਼ਮੀਤਾ ਇਜ਼ ਦੈਟ ਵੈਨ ਯੂ ਇਨਵੈਸਟ ਇਨ ਐਨੀ ਪ੍ਰੋਜੈਕਟ ਐਨੀ ਬਿਜ਼ਨਸ ਯੂ ਵਾਂਟ ਟੂ ਮੇਕ ਸ਼ੋਰ ਦੈਟ ਦ ਇਨਵੈਸਟਮੈਂਟ ਇਜ਼ ਡਨ ਰਾਈਟ। ਰਿਅਲਟੀ ਇਨਵੈਸਟਿੰਗ ਡਨ ਰਾਈਟ। ਮਤਲਬ ਸਾਡੇ ਕੋਲ ਟਰੈਕ ਰੈਕਡ ਹੈ, 14 ਸਾਲ ਨੇ, ਹਜ਼ਾਰੋਂ ਲੋਕਾਂ ਨੇ, ਮਤਲਬ ਅਸੀਂ ਕਦੀ ਕਿਸੇ ਨਾਲ ਕੋਈ ਕਿਸੇ ਨੂੰ ਕੋਈ ਇਨਵੈਸਟਰ ਨੂੰ ਕੋਈ ਮੁਸ਼ਕਿਲ ਨਹੀਂ ਹੋਈ। ਤੇ ਤੁਸੀਂ ਵੀ ਫੋਨ ਕਰੋ, ਪੇਪਰ ਵਰਕ ਦੇਖੋ ਆਪਣੀ, ਸਮਝੋ ਉਹਨੂੰ, ਕੋਈ ਤੁਹਾਨੂੰ ਸਵਾਲ ਹੋਏ ਮੈਨੂੰ ਫੋਨ ਕਰ ਲਓ, ਮੈਂ ਹੈਗਾ ਨਾ, ਬੜਾ ਆਪਣਾ ਕੁਲਰਾਜ ਹੈਗਾ, ਉਹਨੂੰ ਫੋਨ ਕਰੋ ਤੁਸੀਂ। ਕੁਲਰਾਜ ਤੁਸੀਂ ਵੀ ਇਨਵੈਸਟਮੈਂਟ ਪਾਈ ਹੋਈ ਹੈ, ਤੁਸੀਂ ਆਪਣੀ ਫੈਮਿਲੀ ਦੀ ਵੀ ਇਨਵੈਸਟਮੈਂਟ ਇਸ ਪਾਸੇ ਲਾਈ ਹੋਈ, ਥੋੜਾ ਜਿਹਾ ਉਹਦੇ ਬਾਰੇ ਦੱਸੋ। As a personal testimonial. ਦੇਖੋ ਪਹਿਲੇ ਤਾਂ ਮੈਂ ਬਹੁਤ ਘਬਰਾਉਂਦਾ ਸੀ ਕਿ ਵੀ ਪਤਾ ਨਹੀਂ, ਜਿਸ ਤਰ੍ਹਾਂ ਕੋਈ ਵੀ ਇਨਵੈਸਟਰ ਹੁੰਦਾ ਘਬਰਾਉਂਦਾ ਬਈ ਮੇਰੇ ਪੈਸੇ ਨਾ ਡੁੱਬ ਜਾਣ। ਅਤੇ ਫਿਰ ਨਾ ਇੱਕ ਡੇਢ ਸਾਲ ਦੇ ਬਾਅਦ ਮੈਂ ਸੋਚਿਆ ਜਦ ਸਾਰੀ ਦੁਨੀਆ ਪੈਸੇ ਕਮਾ ਰਹੀ ਹੈ ਤਾਂ ਮੈਂ ਨਹੀਂ ਕਮਾ ਸਕਦਾ, ਅਤੇ ਮੈਂ ਪੈਸੇ ਲਾਏ। ਜਦ ਮੈਂ ਪੈਸੇ ਲਾਏ ਤਾਂ ਫਿਰ ਮੇਰੀ ਭੈਣ ਨੇ ਵੀ ਦੇਖਿਆ ਵੀ ਇਹ ਪੈਸੇ ਕਮਾ ਰਿਹਾ ਅਤੇ ਮੈਂ ਵੀ ਲਾਉਂਦੀ ਹਾਂ, ਉਹਨੇ ਵੀ ਪੈਸੇ ਲਾਏ। ਮਤਲਬ ਕਿ ਆਪ ਤੁਸੀਂ ਇਹ ਸਮਝ ਲਓ ਕਿ ਮਤਲਬ 10% ਬਹੁਤ ਹੁੰਦਾ ਜੀ। ਲੱਖ ਡਾਲਰ ਲਾਇਆ, 10% ਲਾਇਆ, $10,000 ਸਾਲ ਦਾ ਹੋ ਗਿਆ ਤੁਹਾਨੂੰ, ਮਤਲਬ ਤੁਹਾਡੀ ਕਾਰ ਦੀ ਪੇਮੈਂਟ ਨਿਕਲ ਗਈ, ਤੁਹਾਡਾ ਹੋਰ ਖਰਚਾ ਪਾਣੀ ਨਿਕਲ ਗਿਆ, ਤੁਹਾਡੇ ਪੈਸੇ, ਤੁਹਾਡਾ ਜਿਹੜਾ ਮੁੱਦਲ ਹੈਗਾ, ਜਿਹੜਾ ਤੁਹਾਡਾ ਇਨਵੈਸਟਮੈਂਟ ਹੈਗੀ ਉੱਥੇ ਦੀ ਉੱਥੇ ਹੈਗੀ, 5 ਸਾਲ ਦੀ ਟਰਮ ਹੈ, ਔਰ ਇੱਥੇ ਟੈਕਸ ਵੀ ਨਹੀਂ ਲੱਗਦਾ। ਇਹ ਵੀ ਬਹੁਤ ਚੰਗੀ ਗੱਲ ਹੈ, ਤੁਹਾਨੂੰ ਟੈਕਸ ਡਿਫਰ ਹੈਗੀ ਹੈ, ਤੁਹਾਨੂੰ K-1 ਇਸ਼ੂ ਹੁੰਦਾ ਹੈ ਤੇ ਤੁਹਾਨੂੰ ਟੈਕਸ ਨਹੀਂ ਦੇਣਾ ਪੈਂਦਾ। ਉਹ ਜੋ ਤੁਹਾਡੀ ਅਰਨਿੰਗ ਹੈਗੀ, ਜੋ ਅਰਨਿੰਗ ਹੈ ਉਹਦੇ ਤੇ ਤੁਹਾਨੂੰ ਟੈਕਸ ਨਹੀਂ ਦੇਣਾ ਪੈਂਦਾ, ਬਿਕੋਜ਼ ਇਟ ਯੂ ਆਰ ਗੈਟਿੰਗ ਯੋਰ ਪ੍ਰਿੰਸੀਪਲ ਬੈਕ। ਇਹ ਬੜੀ ਇੰਟਰਸਟਿੰਗ ਚੀਜ਼ਾਂ ਹੈਗੀਆਂ, ਤੁਸੀਂ ਜ਼ਰੂਰ ਫੋਨ ਕਰੋ, ਫੋਨ ਨੰਬਰ ਕਿਹਾ ਹੋਇਆ ਹੈ ਮੈਨੂੰ, ਬਾਅਦ ਫੋਨ ਕਰ ਲਓ, ਕੱਲ ਫੋਨ ਕਰ ਲਓ, ਜਦੋਂ ਤੁਹਾਡਾ ਦਿਲ ਕਰੇ ਫੋਨ ਕਰ ਲਓ। ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਸਾਰੇ ਦਰਸ਼ਕਾਂ ਨੂੰ ਕਿ NRIA ਜੋ ਬਹੁਤ ਪੁਰਾਣਾ ਨਾਂ ਹੈਗਾ ਇਸ ਫਰਮ ਇਸ ਫੀਲਡ ਦੇ ਵਿੱਚ, ਉਹਨਾਂ ਦੀ ਕੰਟੈਕਟ ਇਨਫੋਰਮੇਸ਼ਨ ਸਕਰੀਨ ਤੇ ਤੁਸੀਂ ਜ਼ਰੂਰ ਨੋਟ ਕਰ ਲਓ, ਕੰਪਨੀ ਦਾ ਮੇਨ ਨੰਬਰ ਉਹਨਾਂ ਦੀ ਵੈਬਸਾਈਟ ਸਕਰੀਨ ਤੇ ਲਿਖੀ ਹੋਈ ਹੈ ਤੇ ਕੁਲਰਾਜ ਜੀ ਦਾ ਡਾਇਰੈਕਟ ਨੰਬਰ ਵੀ ਸਕਰੀਨ ਤੇ ਲਿਖਿਆ, ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਤੁਹਾਡੇ ਡਾਇਰੈਕਟ ਸਵਾਲ ਇਹਨਾਂ ਤੋਂ ਤੁਸੀਂ ਪੁੱਛਣੇ ਹੈ, ਇਸ ਪ੍ਰੋਗਰਾਮ ਵਿੱਚ ਵੀ ਤੁਸੀਂ ਲਾਈਵ ਕਾਲ ਕਰਕੇ ਸਵਾਲ ਰੱਖ ਸਕਦੇ ਹੋ। ਇੱਥੇ ਕੁਲਰਾਜ ਜੀ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ। ਦਰਸ਼ਕ ਤੁਸੀਂ ਵੀ ਜੁੜੇ ਰਹੋ, ਇਹ ਪ੍ਰੋਗਰਾਮ ਬਿਲਕੁਲ ਲਾਈਵ ਆ ਰਿਹਾ, ਤੁਹਾਡੇ ਕਾਲਸ, ਤੁਹਾਡੇ ਸਵਾਲ, ਕੁਐਸਚਨ, ਹਰ ਇੱਕ ਚੀਜ਼ ਨੂੰ ਜਵਾਬ ਦੇਵਾਂਗੇ ਬ੍ਰੇਕ ਤੋਂ ਬਾਅਦ। NRIA Realty Investing Done Right. ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ ਇਸ ਪ੍ਰੋਗਰਾਮ ਵਿੱਚ NRIA ਰੀਅਲਟੀ ਇਨਵੈਸਟਿੰਗ ਅਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕੁਲਰਾਜ ਜੀ ਜੋ ਉਹਨਾਂ ਦੇ ਸੀਨੀਅਰ ਰਿਲੇਸ਼ਨਸ਼ਿਪ ਮੈਨੇਜਰ ਹਨ ਸਾਡੇ ਨਾਲ ਜੁੜ ਚੁੱਕੇ ਹੈ। ਕੁਲਰਾਜ ਜੀ ਵੈਲਕਮ ਬੈਕ ਟੂ ਦ ਸ਼ੋ। ਕੁਲਰਾਜ ਜੀ ਤੁਸੀਂ ਸਾਨੂੰ ਥੋੜ੍ਹੀ ਜਿਹੀ ਬੈਕਗਰਾਊਂਡ ਦੱਸੀ ਇਸ ਫਰਮ ਬਾਰੇ ਅਤੇ ਕਿਸ ਤਰ੍ਹਾਂ ਤੁਸੀਂ ਵੀ ਇਹਨਾਂ ਦੇ ਨਾਲ ਜੁੜ ਕੇ ਆਪਣੀ ਇਨਵੈਸਟਮੈਂਟ ਲਾਈ ਹੋਈ ਅਤੇ ਕਿਸ ਤਰ੍ਹਾਂ ਤੁਸੀਂ ਗਾਈਡ ਕਰਦੇ ਹੋ ਖਾਸ ਕਰ ਜੋ ਸਾਡੀ ਕਮਿਊਨਿਟੀ ਤੋਂ ਪੋਟੈਂਸ਼ੀਅਲ ਇਨਵੈਸਟਰਸ ਜੁੜਨਾ ਚਾਹੁੰਦੇ ਹੈ ਇਸ ਫਰਮ ਦੇ ਨਾਲ ਇਨਵੈਸਟਮੈਂਟ ਕਰਕੇ। ਕੁਲਰਾਜ ਜੀ ਇੱਥੇ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿਸ ਤਰ੍ਹਾਂ ਦੇ ਪ੍ਰੋਜੈਕਟਸ ਇਸ ਵੇਲੇ ਡਿਵੈਲਪ ਹੋ ਰਹੇ ਹਨ, ਕਿਸ ਤਰ੍ਹਾਂ ਦੇ ਪ੍ਰੋਜੈਕਟਸ ਪ੍ਰੀਵੀਅਸਲੀ ਵੀ ਇਸ ਕੰਪਨੀ ਨੇ ਬਿਲਡ ਕੀਤੇ ਹੈ। ਅਸ਼ਮਿਤਾ ਜੀ, ਮੈਂ ਕਹਿਣਾ ਚਾਹਾਂਗਾ ਕਿ ਅਸੀਂ ਬੜੇ ਪ੍ਰੋਫੈਸ਼ਨਲ ਕੰਮ ਕਰਦੇ ਹਾਂ। ਸਾਡੇ ਪ੍ਰੋਜੈਕਟਸ ਹੈਗੇ ਨੇ ਫਲੋਰੀਡਾ ਵਿੱਚ, ਹੋਬਕਨ ਵਿੱਚ, ਵੈਸਟ ਨਿਊਯਾਰਕ, ਬਾਟਨਬਰਗ, ਨਾਰਦਰਨ ਨਿਊ ਜਰਸੀ, ਜਿੰਨੇ ਵੀ ਸਾਡੇ ਪ੍ਰੋਜੈਕਟ ਹੈਗੇ ਨੇ ਬੜੇ ਏ ਕਲਾਸ ਹੈਗੇ ਨੇ। ਮੈਂ ਸਾਰੇ ਪੰਜਾਬੀ ਭਰਾਵਾਂ ਨੇ ਕਹਿਣਾ ਚਾਹਾਂਗਾ, ਤੁਸੀਂ ਬਿਜ਼ਨਸਮੈਨ ਹੈਗੇ ਹੋ, ਲਾਇਰਸ ਹੈ ਉਹ, ਡਾਕਟਰਸ ਹੋ, ਫਿਜ਼ੀਸ਼ੀਅਨਸ ਹੋ, ਜਾਂ ਫਿਰ ਬਿਜ਼ਨਸਮੈਨ ਹੋ, ਤੁਹਾਡਾ ਆਪਣਾ ਕੰਮ ਹੈਗਾ, ਇਟਸ ਵੈਰੀ ਇੰਪੋਰਟੈਂਟ। ਜਾਂ ਫਿਰ ਤੁਸੀਂ ਰਿਟਾਇਰ ਹੋਣ ਵਾਲੇ ਹੋ, ਰਿਟਾਇਰ ਹੋ ਗਏ ਹੋ, ਤੁਹਾਡੇ ਕੋਲ ਪੈਸੇ ਹੈਗੇ ਨੇ, ਇਫ ਯੂ ਵਾਂਟ ਫਿਕਸ ਰਿਟਰਨਸ ਐਵਰੀ ਮੰਥ, ਚੈੱਕ ਲਾਈਕ ਅ ਮੇਲ ਬਾਕਸ ਮਨੀ ਇਨ ਯੋਰ ਅਕਾਊਂਟ, ਨੈਸ਼ਨਲ ਰਿਅਲਟੀ ਇਨਵੈਸਟਮੈਂਟ ਐਡਵਾਈਜ਼ਰੀ ਕੰਪਨੀ ਹੈ, ਤੁਹਾਨੂੰ 12% ਦੀ ਪਰਸਨਲ ਗਰੰਟੀ ਦਿੰਦੀ, ਕੋਈ ਕੰਪਨੀ ਨਹੀਂ ਦਿੰਦੀ ਜੀ, 12% ਦੀ ਪਰਸਨਲ ਗਰੰਟੀ ਦਿੰਦੇ ਜਿਹੜੇ ਬੰਦੇ ਦਾ $200 million ਕੰਪਨੀ ਵਿੱਚ ਲੱਗਾ ਹੋਇਆ। ਇਹ ਸਾਰੇ ਨੋਟਰਾਈਜ਼ ਔਰ ਸਟੈਂਪ ਪੇਪਰ ਹੈਗੇ ਨੇ, ਆਸਾਨ ਨਹੀਂ ਹੈਗਾ ਇੰਨੀ ਵੱਡੀ ਗਰੰਟੀ ਦੇਣਾ। ਅਤੇ ਮੈਂ ਸਾਰੇ ਭਰਾਓ ਨੇ ਕਹਾਂਗਾ ਕਿ ਮੈਨੂੰ ਫੋਨ ਕਰ ਲਓ, ਚਾਹੇ ਤੁਹਾਡੇ ਬਿਜ਼ਨਸ ਹੋਣ ਜਾਂ ਗੈਸ ਸਟੇਸ਼ਨ ਹੋਣ ਜਾਂ ਤੁਹਾਡਾ ਹੋਰ ਵੀ ਕੋਈ ਕੰਮ ਹੋਵੇ, ਜੋ ਵੀ ਤੁਸੀਂ ਕਰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਅੱਛੀ ਰਿਟਰਨ ਮਿਲੇ, ਹੁਣ 10% ਕੈਸ਼ ਫਲੋ ਰਿਟਰਨ ਕਿੱਥੇ ਮਿਲਦੀ ਦੱਸੋ ਮੈਨੂੰ, ਬੈਂਕ ਤੁਹਾਨੂੰ ਕੁਛ ਨਹੀਂ ਦਿੰਦਾ,
ਔਰ ਹੋਰ ਜਗ੍ਹਾ ਤੁਹਾਡੇ ਮਤਲਬ ਪੈਸੇ ਡੁੱਬ ਸਕਦੇ ਨੇ, ਛੋਟੀ ਮੋਟੀ ਕੰਪਨੀਆਂ ਹੈ ਕਹਿੰਦੇ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ, ਸਾਡੀ ਕੰਪਨੀ ਬਹੁਤ ਇਸਟੈਬਲਿਸ਼ ਹੈ ਜੀ, ਬਟ ਓਨਲੀ ਥਿੰਗ ਜੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਨਵੈਸਟਰ ਹੈਗੇ ਨੇ ਉਹ ਫੋਨ ਕਰਨ, ਦੇ ਹੈਵ ਟੂ ਬੀ ਅਕ੍ਰੈਡਿਟਡ। ਅੱਛਾ ਜੀ, ਇਹਦਾ ਮਤਲਬ ਇਹ ਹੁੰਦਾ ਕਿ ਤੁਹਾਡਾ ਇਨਕਮ ਲੈਵਲ ਜਿਹੜਾ ਹੈਗਾ $200,000 ਜੀ ਸਾਲ ਦਾ 2 ਸਾਲ ਲਈ ਹੋਣਾ ਚਾਹੀਦਾ, ਜਾਂ ਫਿਰ ਜੁਆਇੰਟ ਇਨਕਮ ਆਫ 300,000 ਜੀ। ਇਫ ਯੂ ਡੋਨਟ ਹੈਵ ਦੈਟ ਔਰ ਯੂ ਹੈਵ $1,000,000 ਇਨ ਐਸੈਟਸ ਯੂ ਨੋ ਟੂ ਇਨਵੈਸਟ ਜੀ, ਬਿਕੋਜ਼ ਦਿਸ ਇਜ਼ ਦ ਰਿਕੁਆਇਰਮੈਂਟ ਬਾਈ ਐਸਈਸੀ ਜੀ। ਮੈਂ ਤਾਂ ਇਹੀ ਕਹਾਂਗਾ ਸਾਰਿਆਂ ਨੂੰ ਕਿ ਜ਼ਰੂਰ ਤੁਸੀਂ ਪੈਸੇ ਕਮਾਓ, ਮੈਂ ਬੈਠਾ ਤੁਹਾਡਾ ਭਰਾ ਬੈਠਾ ਇੱਥੇ ਐਨਆਰਆਈ ਵਿੱਚ ਜੀ, ਮੈਂ ਤੁਹਾਨੂੰ ਗਾਈਡ ਕਰਾਂਗਾ, ਤੁਹਾਨੂੰ ਦੱਸਾਂਗਾ ਔਰ ਅਗਰ ਕੋਈ ਸੋ ਯੂ ਨੋ ਆਫਕੋਰਸ ਇੰਨੀ ਵੱਡੀ ਇਨਵੈਸਟਮੈਂਟ ਦੇ ਵਿੱਚ ਟਰੱਸਟ ਫੈਕਟਰ ਵੀ ਹੁੰਦਾ ਹੈ, ਤੁਸੀਂ ਸਾਨੂੰ ਬੜੀ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਕੰਪਨੀ ਗਾਰੰਟੀ ਕਰਦੀ ਹੈ ਇਨਵੈਸਟਮੈਂਟ ਨੂੰ, ਕੀ ਬੈਕਿੰਗਸ ਹਨ, ਚਾਹੇ ਉਹ ਤੁਸੀਂ ਫਾਈਨੈਂਸ਼ੀਅਲ ਤੌਰ 'ਤੇ ਵੇਖ ਲਓ, ਐਕਸਪੀਰੀਅੰਸ ਤੌਰ 'ਤੇ ਵੇਖ ਲਓ, ਕਿਸ ਤਰ੍ਹਾਂ ਦਾ ਟਰੈਕ ਰੈਕਰਡ ਇਸ ਕੰਪਨੀ ਦਾ ਹੈਗਾ। ਹੁਣ ਮੈਂ ਜ਼ਰੂਰ ਪੁੱਛਣਾ ਚਾਹੁੰਦੀ, ਅਗਰ ਕੋਈ ਇਨਵੈਸਟਮੈਂਟ ਪਾਉਣਾ ਚਾਹੁੰਦਾ ਹੈ NRIA ਦੇ ਨਾਲ, ਰਾਈਟ, ਉਹਨਾਂ ਨੂੰ ਤੁਸੀਂ ਦੱਸਿਆ ਕਿ ਤੁਸੀਂ ਜ਼ਰੂਰ ਅਕ੍ਰੈਡਿਟਿਡ ਇਨਵੈਸਟਰ ਹੋਵੋ, ਤੁਹਾਡੀ ਇੰਨੀ ਇਨਕਮ ਜਾਂ ਐਸੈਟ ਹੋਣੇ ਚਾਹੀਦੇ, ਬਟ ਉਸ ਚੀਜ਼ ਤੋਂ ਬਾਅਦ ਕਿੰਨਾ ਕੰਪਲੀਕੇਟਿਡ ਜਾਂ ਆਸਾਨ ਇਹ ਪ੍ਰੋਸੈਸ ਹੈਗਾ, ਅਗਰ ਕੋਈ ਤੁਹਾਨੂੰ ਫੋਨ ਕਰਦਾ ਕਿਹਾ ਕਿ ਹਾਂਜੀ ਮੈਂ ਤਾਂ ਹੈਗਾ ਅਕ੍ਰੈਡਿਟਿਡ ਇਨਵੈਸਟਰ, ਮੇਰੇ ਕੋਲ ਹੈਗੇ ਐਸੈਟਸ ਇੰਨੇ ਜੀ, ਮੇਰੀ ਇਨਵੈਸਟਮੈਂਟ ਮੈਂ ਕਰਨਾ ਚਾਹੁੰਦਾ, ਅਤੇ ਕੀ ਪ੍ਰੋਸੈਸ ਅਤੇ ਕਿੰਨਾ ਕੁ ਟਾਈਮ ਲੱਗਦਾ ਉਸ ਚੀਜ਼ ਨੂੰ? ਦੇਖੋ ਦਾ ਡੇ ਯੂ ਡਿਸਾਈਡ, ਜਦੋਂ ਤੁਸੀਂ ਡਿਸਾਈਡ ਕਰ ਲੈਂਦੇ ਹੋ, ਮੈਨੂੰ ਫੋਨ ਕਰਦੇ ਹੋ, ਵਿਦਨ 24 ਆਵਰਸ ਯੂ ਕੈਨ ਬੀ ਗੈਟਿੰਗ ਦੋਜ਼ ਰਿਟਰਨਸ। ਅੱਛਾ ਜੀ, ਵਾਓ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਕੰਪਨੀ ਬਹੁਤ ਅੱਛੀ ਤਰ੍ਹਾਂ ਮੈਨੇਜ ਹੈ ਜੀ, ਦਾ ਇਟਾਲੀਅਨ ਲੋਕ ਇਹਨੂੰ ਚਲਾਉਂਦੇ ਨੇ ਜੀ, ਐਂਡ ਟਰਸਟ ਮੀ ਕਿ ਜੋ ਅਸੀਂ ਜ਼ੁਬਾਨ ਦਿੰਦੇ ਆ ਉਹ ਬਿਲਕੁਲ, ਸਾਡੇ ਕੋਲ 1,000 ਤੋਂ ਜ਼ਿਆਦਾ ਇਨਵੈਸਟਰ ਹੈਗੇ ਨੇ ਜਿਹੜੇ ਸਾਡੇ ਨਾਲ ਇਨਵੈਸਟ ਕਰਦੇ ਨੇ ਜੀ, ਤੇ ਸਾਡੇ ਕੋਲ ਰੈਫਰੈਂਸਿਸ ਬੜੇ ਹੈਗੇ ਨੇ, ਤੇ ਅਸੀਂ ਤੁਹਾਨੂੰ ਉਹ ਪ੍ਰੋਵਾਈਡ ਕਰ ਸਕਦੇ ਹਾਂ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ, ਜਿਨ੍ਹਾਂ ਨੇ 5 ਸਾਲ 10 ਸਾਲ ਤੋਂ ਪੈਸੇ ਇਨਵੈਸਟ ਕੀਤੇ ਨੇ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਪੂਰੀ ਤਸੱਲੀ ਕਰ ਲਓ ਕਿ ਤੁਸੀਂ ਜਿਹੜਾ ਇਨਵੈਸਟਮੈਂਟ ਕਰ ਰਹੇ ਹੋ ਠੀਕ ਹੈ ਕਿ ਨਹੀਂ ਹੈ। ਬਈ ਦੇਖੋ ਜਦੋਂ ਪੈਸੇ ਕੋਈ ਵੀ ਇਨਵੈਸਟ ਕਰਦਾ ਹੈ ਨਾ ਅਸ਼ਮਿਤਾ ਜੀ, ਯੂ ਵਾਂਟ ਟੂ ਮੇਕ ਸ਼ੋਰ ਦੈਟ ਯੂ ਆਰ ਇਨਵੈਸਟਿੰਗ ਵਿਦ ਦ ਰਾਈਟ ਪੀਪਲ, ਆਫ ਕੋਰਸ ਦ ਪੀਪਲ ਹੂ ਹੈਵ ਅ ਟਰੈਕ ਰੈਕਡ, ਪੀਪਲ ਹੂ ਆਰ ਡੂਇੰਗ ਰਾਈਟ ਟਾਈਪ ਆਫ ਬਿਜ਼ਨਸ, ਨਾਟ ਲਾਈਕ ਤੁਸੀਂ ਅੱਜ ਪੈਸੇ ਲਾਤੇ ਕੱਲ ਕੰਪਨੀ ਹੈ ਹੀ ਨਹੀਂ। ਜੀ ਜੀ, ਇਨ ਕੁਲਰਾਜ ਜੀ, ਜੋ ਸਾਡੇ ਮਤਲਬ ਰਿਟਾਇਰਡ ਹਨ, ਬਜ਼ੁਰਗ ਹਨ, ਜਿਨ੍ਹਾਂ ਨੂੰ ਮਤਲਬ ਕੋਈ ਸਿਰਖ ਪਾਈ ਨਹੀਂ ਚਾਹੀਦੀ, ਉਹਨਾਂ ਨੂੰ ਬਹੁਤ ਸਿੰਪਲ ਜੀ ਇਨਵੈਸਟਮੈਂਟ ਚਾਹੀਦੀ ਹੈ, ਉਹਨਾਂ ਲਈ ਇਹ ਪ੍ਰੋਸੈਸ ਕਿੰਨਾ ਆਪਾਂ ਕਹਿ ਸਕਦੇ ਹਾਂ ਕੰਪਲੀਕੇਟਿਡ ਹੈ, ਜਾਂ ਉਹਨਾਂ ਲਈ ਵੀ ਸਿੰਪਲ ਹੋਏਗਾ ਅਗਰ ਉਹ ਕਹਿੰਦੇ ਕਿ ਹਾਂਜੀ ਸਾਡੀ ਹੈਗੀ ਸੇਵਿੰਗਸ ਹੈ, ਆਪਾਂ ਉਹਨੂੰ ਅੱਗੇ ਨਹੀਂ ਕਿੱਥੇ ਯੂਜ਼ ਕਰਨਾ, ਇੱਥੇ ਇਨਵੈਸਟਮੈਂਟ ਪਾ ਦਿੰਦੇ ਹਾਂ, ਅਤੇ ਉਹਨਾਂ ਲਈ ਕਿੰਨਾ ਮਤਲਬ ਡੇ ਟੂ ਡੇ ਖੇਜਲ ਉਹ ਕੁਛ ਹੈਗਾ ਇਸ ਤਰ੍ਹਾਂ ਦਾ, ਜਾਂ ਕਾਫੀ ਮਤਲਬ ਸੌਖਾ ਪ੍ਰੋਸੈਸ ਹੈ? If you have IRA, 401k, retirement accounts, you know, there is no issue, you can invest with us. We have a trust company and you can invest with them, and they in return and give it the, give the money to us and you get your returns, you know, I think there's no problem here. The most important thing is that you want your money to grow, jis tarah fasla hundi hai na ji, khetan ch fasla te beej paunde ho te chahnde ho ki fasal ugge te fir si oda wait karde ho, same thing in money also, you want the money to grow, you want your business to grow, you want your life to grow, because you know jisna bacche hai kene tusi unhan nu matlab India tode family hai ki tusi unhan layi paise pa deo, assi tode layi hisab kar dange, India chon paise pahunch jange har mahine ji, that's great. ਜੀ ਜੀ ਜੀ, ਡੈਫੀਨੇਟਲੀ ਇਨ ਕੁਲਰਾਜ ਜੀ, ਇਸ ਚੀਜ਼ 'ਤੇ ਅਗਰ ਹੋਰ ਸਪੈਸੀਫਿਕ ਕੁਐਸਚਨਸ ਹਨ ਸਾਡੇ ਦਰਸ਼ਕਾਂ ਕੋਲ, ਮੈਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਫਿਰ ਕਹਾਂਗੀ, ਤੁਹਾਡਾ ਡਾਇਰੈਕਟ ਕੋਂਟੈਕਟ ਸਕਰੀਨ 'ਤੇ ਲਿਖਿਆ ਹੋਇਆ, ਸੈੱਲਫੋਨ ਅਤੇ ਕੰਪਨੀ ਦਾ ਮੇਨ ਨੰਬਰ ਵੀ ਸਕਰੀਨ 'ਤੇ ਲਿਖਿਆ, ਉਹਨਾਂ ਦੀ ਵੈਬਸਾਈਟ ਸਕਰੀਨ 'ਤੇ ਲਿਖੀ ਹੋਈ ਹੈ, ਤੁਸੀਂ ਜ਼ਰੂਰ ਡਾਇਰੈਕਟਲੀ ਕੋਂਟੈਕਟ ਕਰੋ ਅਗਰ ਤੁਹਾਡੇ ਕੋਈ ਵੀ ਸਵਾਲ। ਜ਼ਰੂਰ ਕਰਨਾ ਕਿ ਜਸਟ ਪੰਜਾਬੀ 'ਤੇ, ਜਸਟ ਪੰਜਾਬੀ
जी जस मत बोल दो, कहते ना अमेरिकन कंपनी जी, जस पंजाबी बोलो जी, ताकि वो साड़ी पंजाबियत नू साड़ी पंजाबी कम्युनिटी नू आगे चले। एब्सोल्युटली। और मैं ये सारे पैना प्राव नू कहना चाहना कि अगर कोई स्कॉलरशिप या कोई बच्चा नू कोई भी या किसी भी ऑर्गेनाइजेशन नू कोई भी हेल्प की जरूरत हो तो मुझे फोन करो। जी जी, ऑफ कोर्स आफ्टर ऑल यू आर द सीनियर रिलेशनशिप मैनेजर, सो ए ता तोड़ा बिल्कुल रोल बनता है। कुलराज जी, थैंक यू सो मच फॉर जॉइनिंग अस। इस तरह तुहानू अगले हफ्ते मिलांगे। यू टेक केयर ऑफ योरसेल्फ, सत श्री अकाल। एंड मैं बाकी दर्शकों नूं दसना चाहनी हाँ कि वंस अगैन अगर तुसी इंटरस्टिड हैगे इन्वेस्टमेंट करन लई नैशनल रियल्टी इन्वेस्टमेंट एडवाइजर्स दे नाल, स्क्रीन ते लिखी उन्हां दी डायरेक्ट कॉन्टैक्ट इन्फॉर्मेशन नोट कर लो। साडे लई कोई सवाल तुसी सानूं भी लिख सकदे हो, info@justbroadcasting.com, ashmita@justbroadcasting.com। हुण मैनूं दिओ इजाज़त, सत श्री अकाल। NRIA Realty Investing, done right.